ਨਾਟਕ ਚੱਕਿਆਂ ਦੇ ਜਾਂ ਚਾਰੇ ਇੱਕੋ ਜਿਹੇ ਚਾਹੀਦੇ ਜ਼ਿਆਦਾ ਉਹ ਨਾਲੇ ਝਾੜਾਂ ਤੇ ਮਾਰਦੇ
ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਨਿਊ ਫੂਡ ਵਾਲਿਆਂ ਵੱਲੋਂ ਲੈ ਕੇ ਤਿਆਰ ਕੀਤਾ ਵੀਰੇ ਆਪਣਾ ਫਾਰਮ ਟਰੈਕ 7 ਦੇਖ ਸਕਦੇ ਹੋ ਤੁਸੀਂ, 98 ਮਾਡਲ ਆ, ਜੋ ਕਿ ਆਪਣੇ ਬਾਈ ਜੀ ਹੁਣੀ ਕੈਲਪੁਰ ਬੜੈਚਿਆਂ ਤੋਂ ਆਏ ਨੇ। ਆਪਾਂ ਤੋਂ ਤਿਆਰ ਕਰਵਾਇਆ ਇਹਨਾਂ ਨੇ। ਬਾਈ ਜੀ ਉਹਨਾਂ ਦਾ ਨਾਮ ਜੀ ਅਮਰ ਸਿੰਘ ਸਨ ਆਫ ਸੁਰਜੀਤ ਸਿੰਘ ਜੀ। ਤੇ ਤੁਸੀਂ ਦੇਖ ਸਕਦੇ ਹੋ 98 ਮਾਡਲ ਨੂੰ 95 ਮਾਡਲ ਦੇ ਵਿੱਚ ਜੋ ਕਿ ਕਨਵਰਟ ਕਰਤਾ ਜੀ। ਇਹਦੇ ਫਰੰਟ LED ਲਾਈਟਾਂ ਜੀ, ਬਾਰ ਲਾਈਟ ਫਰੰਟ ਜੀ, ਦੇਖ ਸਕਦੇ ਹੋ ਵਾਈਪਰ ਬਣਾਇਆ ਜੀ, ਤੇ ਪਾਵਰ ਸਟੀਅਰਿੰਗ ਕੀਤਾ ਜੀ। ਇਹਨੂੰ ਦੇਖ ਸਕਦੇ ਹੋ, ਤੁਸੀਂ ਦਿਖਾਓ। ਬਾਰਡਰ ਸਪਰੇਟਰ ਲੱਗਿਆ ਜੀ, ਇਹਨੂੰ ਮਲਟੀ ਵਾਲੀ ਰੇਟ ਲਾਈ ਹੈ ਜੀ। ਨਵੇਂ ਮਾਡਲ ਦਾ ਬੈਟਰੀ ਬਾਕਸ ਹੈ ਜੀ, ਰੀਜਨਲ ਫਾਰਮ ਟਰੈਕ ਦਾ ਜੀ। ਹਾਂਜੀ ਭਾਈ ਜੀ, ਦੇਖ ਸਕਦੇ ਹੋ ਕਲਸਟਰ ਮੀਟਰ ਲੱਗਿਆ ਜੀ ਇਹਦੇ 'ਚ, ਨਵੇਂ ਮਾਡਲ ਦੇ ਦੇਖ ਸਕਦੇ ਹੋ ਜੀ। ਰੈਮ ਦੇਖ ਸਕਦੇ ਹੋ ਜੀ, ਨਵੇਂ ਮਾਡਲ ਦੇ ਵਿੱਚ ਇਹਨੂੰ ਕਨਵਰਟ ਕਰਤਾ ਜੀ। बैक LED लेफ्ट वेल हॉकिंग आईपैड जो सीट लगी है, तो मोबाइल चार्जर लगे जी, नवे मॉडल वाला बड़ा जी। हाँ जी वीर जी, देख सकते स्टिकर भी अपने नवे मॉडल वाले क्लासिक वाले जो नवे मॉडल के कन्वर्ट किया हुआ जी। हाँ जी, वो बाई जी उन्होंने पुछते हैं जी, आडा काम किदां दा लग्गिया बाई जी, दसो जी। वाहिगुरू का खालसा वाहिगुरू फतेह। ਅਸੀਂ ਇਹਨਾਂ ਨਾਲ ਆ ਕੇ ਪਹਿਲਾਂ ਗੱਲ ਕਰੀ ਸੀਗੀ ਵੀ ਕਹਿੰਦੇ ਸੀ ਵੀ ਅਸੀਂ 2 ਮਹੀਨੇ ਦੇ ਵਿੱਚ ਤੁਹਾਨੂੰ ਤਿਆਰ ਕਰਕੇ ਦੇਵਾਂਗੇ। ਇਹਨਾਂ ਨੇ 2 ਮਹੀਨੇ ਦੇ ਵਿੱਚ ਹੀ ਸਾਨੂੰ ਤਿਆਰ ਕਰਕੇ ਦਿੱਤਾ। ਜੋ ਸਮਾਨ ਅਸੀਂ ਇਹਨਾਂ ਨੂੰ ਕਿਹਾ ਸੀ ਉਹ ਸਮਾਨ ਇਹਨਾਂ ਨੇ ਉਹ ਲਾ ਕੇ ਦਿੱਤਾ ਸਾਨੂੰ ਬਹੁਤ ਵਧੀਆ ਲੱਗਿਆ। ਤੇ ਹਾਂਜੀ, ਨਵਾਂ ਮਾਡਲ ਸਾਨੂੰ ਲਾਣਾ ਮਾਡਲ ठीक है, ਮਾਡਲ ਦੇ ਵਿੱਚ ਇਹਨਾਂ ਨੇ ਬਣਾਇਆ। ठीक है, ਤੇ ਸਾਨੂੰ ਬਹੁਤ ਵਧੀਆ ਲੱਗਿਆ ਤੇ ਬਾਜੂ ਰੇਟਾਂ ਦੇ ਵਿੱਚ ਮਤਲਬ ਇਹਨਾਂ ਨੇ ਸਾਨੂੰ ਬਣਾ ਦਿੱਤਾ।